लो जी, अज तुहानू सैर कराने आ यूनाइटेड स्टेट ऑफ प्लाटा। इत्थों आपां तुर पए आ प्लाटा चों, ऐ रौनक आ जिहड़ी तुहानू दिल्ली दीआं गलियां च मिलेगी। इह ओह महला वा जिथे सारी रात चहल पहल चलदी रहिंदी आ। शहर दे विच भावें निजाम खत्म ही हो जाए कोई मसला नहीं, लेकिन प्लाटा दीआं सड़कां ते रौनक लगी रहिंदी आ। ਇਹ ਤੋਂ ਆਪਾਂ ਤੁਰ ਪਏ ਜੀ, ਆ ਚੱਕੀਆਂ ਚੁੱਕੀਆਂ ਲੰਘਦਿਆਂ ਹੋਏ ਆਪਾਂ ਅੱਗੇ ਪਹੁੰਚ ਜਾਣਾ ਟੈਂਕੀਆਂ ਦੇ ਕੋਲ। ਟੈਂਕੀ ਦੇ ਕੋਲ ਜਾ ਕੇ ਅਤੇ ਇੱਥੇ ਇੱਕ ਹੋਰ ਚੀਜ਼ ਬੜੀ ਮਸ਼ਹੂਰ ਆ, ਇੱਥੇ ਰਿਕਸ਼ੇ ਵਾਲੇ ਨਵੀਂ ਕਾਰ ਵਾਲਾ ਕੋਈ ਵੜ ਜ ਉਹਨੂੰ ਲੰਘਣ ਨਹੀਂ ਦਿੰਦੇ। ਇਹ ਬੜੀ ਮਸ਼ਹੂਰ ਗੱਲ ਆ, ਕਿਉਂਕਿ ਇੱਥੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਨਵਾਂ ਡਰਾਈਵਰ ਆ, ਅਤੇ ਅਕਸਰੀਅਤ ਦੇ ਨਾਲ ਡਰਾਈਵਰ ਗੱਡੀ ਜਿਹੜੀ ਇਸ ਰੋਡ ਦੇ ਉੱਤੇ ਵਾੜਦੇ ਨਹੀਂ ਹੈਗੇ। ਅਤੇ ਜਿਹੜਾ ਭੇਤੀ ਬੰਦਾ ਹੁੰਦਾ ਵਾ ਉਹਨੂੰ ਕੋਈ ਰੌਲਾ ਨਹੀਂ ਹੁੰਦਾ। ਅੱਗੇ ਹੁਣ ਇਹ ਆ ਗਿਆ ਜੀ ਫਿਲਟਰ ਪਾਣੀ ਵਾਲਾ, ਇਕਲੌਤਾ ਫਿਲਟਰ ਇਸ ਇਲਾਕੇ ਦੇ ਵਿੱਚ, ਅਤੇ ਗੋਜਰੇ ਦਾ ਸਾਰਿਆਂ ਤੋਂ ਵੱਡਾ ਮਹੱਲਾ ਵੀ ਕਿਹਾ ਜਾਵੇ ਤਾਂ ਮੇਰਾ ਖਿਆਲ ਆ ਕੋਈ ਸ਼ੱਕ ਨਹੀਂ। ਅੱਗੇ ਆਏ ਨਾ ਜੀ ਘੁਮਿਆਰ ਮਹੱਲਾ ਮੋੜ, ਜਿੱਥੇ ਭਾਂਡੇ ਛਾਂਡੇ ਬਣਦੇ ਨੇ, ਇਹ ਘੁਮਿਆਰ ਮਹੱਲਾ ਮੋੜ ਆ। ਆਪਾਂ ਹੁਣ ਯੂਨਾਈਟਡ ਸਟੇਟ ਪਲਾਟਾਂ 'ਚੋਂ ਬਾਹਰ ਨਿਕਲ ਚੁੱਕੇ ਹਾਂ, ਅਤੇ ਹੁਣ ਆਪਾਂ ਟਾਕੀ ਮਹੱਲਾ, ਗੜ੍ਹ ਮਹੱਲਾ ਅਤੇ ਬਲਵੰਤਪੁਰਾ ਇਹ ਕ੍ਰਾਸ ਕਰ ਰਹੇ ਹਾਂ। ਇਹ ਉਹ ਬਾਰਡਰ ਲਾਈਨ ਆ ਗਈ ਆ ਸਾਹਮਣੇ ਤੁਹਾਨੂੰ, ਹਾਂ ਨਾ ਲਾਲ ਅਤੇ ਚਿੱਟੇ ਰੰਗ ਦੀ ਇਹ ਜੇ ਉਹ ਬਾਰਡਰ ਲਾਈਨ। ਇਹ ਬਾਰਡਰ ਲਾਈਨ ਤੋਂ ਆਪਾਂ ਕ੍ਰਾਸ ਜੂੰ ਹੀ ਕਰਨਾ ਵਾ ਅਤੇ ਅੱਗੇ ਆ ਜਾਣਾ ਭਾਅ ਜੀ ਆਪਣਾ ਈਦਗਾਹ ਆ ਜਾਣੀ ਆ, ਜਿਹੜੀ ਕਿ ਕਈ ਸਦੀਆਂ ਤੋਂ ਬਣੀ ਨਹੀਂ ਹੈਗੀ। ਕੋਈ ਗੱਲ ਨਹੀਂ, ਫਿਰ ਵੀ ਆਪਾਂ ਈਦ ਪੜ੍ਹ ਲਈ ਦੀ ਆ ਇੱਥੇ। ਇੱਥੋਂ ਹੁਣ ਆਪਾਂ ਤੁਰ ਪਏ ਸਿੱਧਾ, ਇੱਥੇ ਹੁਣ ਅੱਗੇ ਗੜ੍ਹ ਮਹੱਲਾ ਆ ਗਿਆ। ਗੜ੍ਹ ਮਹੱਲਾ ਮੋੜ ਬੜਾ ਮਸ਼ਹੂਰ ਹੁੰਦਾ ਗਾਸਟਰ ਮੁਖਤਾਰ ਲਾਈ ਦੇ ਨਾਂ ਤੋਂ। ਫਿਰ ਇੱਥੇ ਬਾਬੇ ਹਮਜ਼ੇ ਦਾ ਵੀ ਘਰ ਹੈਗਾ ਵਾ, ਜਿਹੜੇ ਕਿ ਇੱਕ ਮਰੂਫ ਸਿਆਸਤਦਾਨ ਸੀਗੇ, ਅੱਲਾ ਪਾਕ ਉਹਨਾਂ ਨੂੰ ਮਕਸਦ ਫਰਮਾਏ। ਇਹ ਉਹਨਾਂ ਦਾ ਘਰ ਆ ਗਿਆ ਜੀ। ਇੱਥੇ ਹੁਣ ਸਾਮਾ ਹਮਜ਼ਾ ਸਾਹਿਬ ਰਹਿੰਦੇ ਨੇ। ਅੱਗੇ ਫਿਰ ਜਨਾਬ ਮਸ਼ਹੂਰ ਹਾਫਜ਼ ਆਟੋ ਆ ਗਈ ਆ, ਨਾਲ ਹੀ ਮੁਬੱਸ਼ਰ ਚਾਹ ਵਾਲਾ ਅਤੇ ਮਦਰ ਕੁਲਫੀਆਂ ਵਾਲਾ, ਇਹ ਵੀ ਸਦਾ ਬਹਾਰ ਹੀ ਇੱਥੇ ਹੈ ਤੁਹਾਨੂੰ ਨਜ਼ਰ ਆਏਗੀ। ਇਹ ਕੁਲਫੀਆਂ ਵਾਲਾ ਚੌਂਕ ਇਹਨੂੰ ਕਹਿੰਦੇ ਨੇ ਕੋਈ ਲੋਕ, ਕੋਈ ਕਲਮਾ ਚੌਂਕ ਕਹਿੰਦੇ ਨੇ। ਅੱਗੇ ਸੁਨਹਿਰੀ ਬੈਂਕ ਦੇ ਨਾਲ ਹੀ ਆਪਾਂ ਜਿੱਦਾਂ ਵੜਨਾ ਅਤੇ ਅੱਗੇ ਬਰਗਰਾਂ ਵਾਲਿਆਂ ਦੇ ਬ੍ਰਾਂਡ ਸ਼ੁਰੂ ਹੋ ਜਾਣੇ ਆ, ਪਰਦੇਸੀ ਬਰਗਰ, ਹਜਵੇਰੀ ਬਰਗਰ ਅਤੇ ਦਾਤਾ ਬਰਗਰ ਅਤੇ ਇਸਾਂ ਦਾ ਕਰਕੇ ਨਾਮ ਰੇੜੀਆਂ ਦੇ ਰੱਖੇ ਹੋਏ ਆ। ਅੱਗੇ ਨਾਲ ਹੀ ਤੁਹਾਡੇ ਖੱਬੇ ਬੰਨੇ ਆ ਜਾਣੀ ਭਾਅ ਜੀ ਸਬਜ਼ੀ ਮੰਡੀ, ਅਤੇ ਸੱਜੇ ਬੰਨੇ ਆ ਜਾਣੀ ਗੱਲਾ ਮੰਡੀ। ਇੱਥੋਂ ਲੰਘਦਿਆਂ ਅੱਗੇ ਮਸ਼ਹੂਰੋ ਮਰੂਫ ਚੌਂਕ ਆ ਜਾਣਾ ਜੀ, ਜਿਹਨੂੰ ਕਿ ਕਹਿੰਦੇ ਨੇ ਮਲਕਾਂ ਵਾਲਾ ਚੌਂਕ ਵੀ ਕਹਿੰਦੇ ਨੇ, ਕਿਉਂਕਿ ਈਦ ਮਿਲਾਦ ਨਬੀ ਦਾ ਸੀਜ਼ਨ ਆ, ਝੰਡੇ ਲੱਗੇ ਹੋਏ ਆ, ਲੋਕ ਬਾਜ਼ਾਰਾਂ 'ਚ ਝੰਡੇ ਵੀ ਲਾ ਰਹੇ, ਘਰਾਂ ਨੂੰ ਵੀ ਸਜਾ ਰਹੇ ਆ। ਅਤੇ ਇਹ ਜਨਾਬ ਹੈਗਾ ਜੀ ਮਲਕਾਂ ਵਾਲਾ ਚੌਂਕ, ਇਹ ਮਲਕਾਂ ਵਾਲਾ ਚੌਂਕ ਆ। ਕੋਈ ਰੌਲਾ ਰੱਪਾ ਪਾਉਣਾ ਹੋਵੇ, ਕੋਈ ਇਹਤਜਾਜ ਕਰਨਾ ਹੋਵੇ, ਤਾਂ ਮਲਕਾਂ ਵਾਲੇ ਚੌਂਕ 'ਚ ਜਵਾਨ ਪਹੁੰਚ ਜਾਂਦੇ ਨੇ। ਹਰ ਜਮਾਤ ਦੇ, ਸਿਆਸੀ ਜਮਾਤ ਹੋਵੇ ਚਾਹੇ ਕੋਈ ਵੀ ਤਨਜ਼ੀਮ ਹੋਵੇ, ਅੰਜਮਨ ਤਾਜਰਾਂ ਹੋਣ, ਅਤੇ ਮਲਕਾਂ ਵਾਲਾ ਚੌਂਕ ਇੱਕ ਮਰੂਫ ਬ੍ਰਾਂਡ ਆ। ਆਪਾਂ ਇੱਥੇ ਪਹੁੰਚ ਗਏ ਜੀ, ਹੁਣ ਆਪਾਂ 2 ਮਿੰਟ ਦੀ ਬ੍ਰੇਕ ਲਾਉਣੀ ਆ, ਪਾਈਪਰੇ ਹੋ ਗਈ ਛੋਟੇ ਦੀ, ਚੱਲ ਸਾਹਿਬ ਆ ਸ਼ਹਿਰ ਰੇਹੜੀ ਦੇ ਥੱਲੋਂ ਵੀ ਕੱਢ ਆ। ਬਿਲਕੁਲ, ਆਪਾਂ ਪਾਕਿਸਤਾਨੀ ਡਰਾਈਵਰ, ਇਹ ਨੈਸ਼ਨਲ ਮੈਡੀਕਲ ਸਟੋਰ ਆ, ਇੱਥੋਂ ਆਪਾਂ ਥੋੜ੍ਹੀ ਜਿਹੀ ਦਵਾਈ ਚੱਕ ਲਈਏ, ਅਤੇ ਅਗਲਾ ਸਫ਼ਰ ਫਿਰ ਤੈਅ ਕਰਦੇ ਹਾਂ, ਵੇਖਦੇ ਹਾਂ ਕੋਈ ਤੁਹਾਨੂੰ ਦਹਾਨੇ ਕਿ ਕੀ ਨਜ਼ਾਰਾ ਵਾ ਅਤੇ ਕਿੱਦਾਂ ਦਾ ਬਣ ਰਿਹਾ।